ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜੀ ਬਣਾਵਾਂਗੇ ਕਾੜਾ। ਕਾਫੀ ਸਾਰੇ ਕਮੈਂਟ ਆਏ ਹੋਏ ਸੀ। ਇਹ ਕਾੜਾ ਆਪਾਂ ਨੇ ਜਿੱਦਾਂ ਕਿ ਹੁਣ ਬਿਮਾਰੀ ਚੱਲ ਰਹੀ ਆ ਬਹੁਤ ਹੀ ਜ਼ਿਆਦਾ ਕਰੋਨਾ ਦੀ, ਤੇ ਲੱਤਾਂ ਵਗੈਰਾ ਦੁਖਦੀਆਂ ਨੇ, ਬੁਖਾਰ ਹੋ ਜਾਂਦਾ, ਥੋੜੇ ਸਾਹ 'ਚ ਪ੍ਰੋਬਲਮ ਆਉਂਦੀ ਆ। ਵੈਸੇ ਜਿਹੜੇ ਪਿੰਡਾਂ 'ਚ ਲੋਕ ਰਹਿੰਦੇ ਨੇ ਉਹਨਾਂ ਦਾ ਥੋੜਾ ਜਿਹਾ ਫਰਕ ਆ, ਕਿਉਂਕਿ ਖੁੱਲੇ ਹਵਾ ਹਾਰੇ ਰਹਿੰਦੇ ਨੇ। ਇੰਨੀ ਜ਼ਿਆਦਾ ਪ੍ਰੋਬਲਮ ਪਿੰਡਾਂ ਦੇ ਵਿੱਚ ਫਿਰ ਵੀ ਘੱਟ ਆ। ਸ਼ਹਿਰਾਂ ਦੇ ਵਿੱਚ ਕਿਉਂਕਿ ਤੰਗ ਆਬਾਦੀ ਹੋਣ ਕਰਕੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਵਧੀ ਹੋਈ ਆ। ਇਹ ਬਹੁਤ ਹੀ ਭੈੜੀ ਬਿਮਾਰੀ ਆ। ਸੁਣਦੇ ਆ ਜਦੋਂ ਤੇ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ। ਇਹ ਕਾੜਾ ਮੈਨੂੰ ਅਮਰੀਕਾ ਤੋਂ ਸਾਡੇ ਇੱਕ ਸਬਸਕ੍ਰਾਈਬਰ ਨੇ, ਉਹ ਵੀਡੀਓ ਦੇਖਦੇ ਨੇ, ਡਾਕਟਰ ਨੇ, ਉਹ ਮੇਰੇ ਤੋਂ ਵੈਸੇ ਛੋਟੀ ਆ ਭੈਣ ਮੇਰੀ ਉਹ, ਤੇ ਉਹਨਾਂ ਨੇ ਮੈਨੂੰ ਇਹ ਫੋਨ ਕਰਕੇ ਇੰਸਟਾਗ੍ਰਾਮ ਤੇ ਮੇਰੇ ਨਾਲ ਐਡ ਨੇ, ਉਹਨਾਂ ਨੇ ਫੋਨ ਕੀਤਾ ਸੀਗਾ। ਕਹਿੰਦੇ ਵੀ ਦੀਦੀ ਆਹ ਕਾੜਾ ਬਣਾਓ, ਤੁਸੀਂ ਵੀ ਸਾਰੇ ਬੱਚਿਆਂ ਨੂੰ ਵੀ ਪਿਲਾਓ ਤੇ ਆਪ ਵੀ ਪੀਵੋ। ਤੇ ਇੱਕ ਗੱਲ ਇਹ ਆ ਵੀ ਇਹ ਕਾੜਾ ਕਿਉਂਕਿ ਜਿੱਦਾਂ ਕਿ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਦੇ ਲਈ ਨਹੀਂ ਇਹਦੇ ਬੈਨੀਫਿਟ ਹੈਗੇ, ਕਿਉਂਕਿ ਗਰਮ ਬਹੁਤ ਜ਼ਿਆਦਾ। ਉਹ ਇਸ ਤੋਂ ਪਰਹੇਜ਼ ਕਰਨ। ਉਹ ਜਿੱਦਾਂ ਕਿ ਇੱਕ ਕਾਟਨ ਦਾ ਕੱਪੜਾ ਲੈ ਕੇ ਉਹਦੇ ਵਿੱਚ ਅਜਵਾਇਣ ਤੇ ਕਪੂਰ ਪਾ ਕੇ ਉਹਨੂੰ ਤਵੇ ਦੇ ਉੱਤੇ ਥੋੜਾ ਸੇਕ ਦੇ ਕੇ ਉਹਨੂੰ ਸੁੰਘ ਲਓ ਤੁਸੀਂ, ਤੇ ਆਪਣਾ ਜਿੱਥੇ ਜੇ ਤੁਹਾਨੂੰ ਥੋੜੀ ਬਹੁਤੀ ਛਾਤੀ ਦੇ ਵਿੱਚ ਕਿਤੇ ਵੀ ਪ੍ਰੋਬਲਮ ਲੱਗਦੀ ਆ ਤੁਸੀਂ ਉਹਨੂੰ ਥੋੜਾ ਬਹੁਤਾ ਸੇਕ ਦੇ ਲਓ, ਤੇ ਉਹਦੇ ਨਾਲ ਕਾਫੀ ਜ਼ਿਆਦਾ ਫਰਕ ਪੈਂਦਾ। ਇਹ ਕਾੜਾ ਬਣਾਉਣ ਦੇ ਲਈ ਆਪਾਂ ਨੇ ਥੋੜੀ ਜਿਹੀ ਛੋਟੀ ਇਲਾਇਚੀ ਲਈ ਆ, 5-7 ਲੌਂਗ ਲਏ ਨੇ, ਤੇ ਇਹ 3 ਪੀਸ ਸੀਗੇ ਜੈਫਲ, ਤੇਜ ਪੱਤਾ, ਤੇ ਇਹ ਤੁਲਸੀ ਆ ਸੁੱਕੀ ਹੋਈ, ਇਹ ਅਜਵਾਇਣ, ਤੇ ਇਹ ਆਪਾਂ ਨੇ 1.5 ਕੁ ਗੱਠੀ ਲਈ ਆ ਸੁੰਡ ਦੀ। ਇਹ 2 ਪੀਸ ਸੀਗੇ ਮਲੱਠੀ ਦੇ। ਇਹਨਾਂ ਨੂੰ ਅਸੀਂ ਕੁੱਟ ਲਿਆ, ਜਿਹੜੀਆਂ ਚੀਜ਼ਾਂ ਕੁੱਟਣ ਵਾਲੀਆਂ ਸੀਗੀਆਂ ਥੋੜੀਆਂ ਥੋੜੀਆਂ ਅਸੀਂ ਉਹਦੇ ਵਿੱਚ ਕੁੱਟ ਲਈਆਂ। ਤੇ ਇਹ ਹੈ ਸੌਂਫ, ਇਹ ਹੈ ਜੀ ਵੱਡੀ ਇਲਾਇਚੀ, ਤੇ ਇਹ ਇੱਕ ਵੱਡੀ ਹਰੜ ਲਈ ਆਪਾਂ ਨੇ, ਇਹ ਵੀ ਆਪਾਂ ਨੇ ਕੁੱਟ ਲਈ। ਇਹ ਜਿਹੜਾ ਆਪਾਂ ਨੇ ਕਾੜਾ ਬਣਾਉਣਾ ਇਹਦੇ ਕਾਫੀ ਬੈਨੀਫਿਟਸ ਨੇ, ਕਿਉਂਕਿ ਸਾਨੂੰ ਤਾਂ ਕਾਫੀ ਦਿਨ ਹੋ ਗਏ ਪੂਰੀ ਫੈਮਿਲੀ ਨੂੰ ਬਣਾ ਕੇ ਪੀਂਦਿਆਂ ਨੂੰ। ਅਸੀਂ ਸਵੇਰੇ ਜਦੋਂ ਉੱਠਣਾ ਸਾਰੀ ਫੈਮਿਲੀ ਨੇ ਪਾਣੀ ਦੇ ਵਿੱਚ ਥੋੜਾ ਜਿਹਾ ਪਾ ਕੇ ਪੀ ਲੈਂਦੇ ਆ। ਸਾਨੂੰ ਕਾਫੀ ਫਰਕ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਬੁਖਾਰ ਨਹੀਂ, ਕੁਛ ਨਹੀਂ। ਵੈਸੇ ਪਰਹੇਜ਼ ਹੀ ਰੱਖੋ, ਜ਼ਿਆਦਾਤਰ ਦੇਸੀ ਚੀਜ਼ਾਂ ਹੀ ਖਾਓ, ਜ਼ਿਆਦਾ ਬਾਹਰਲਾ ਫੂਡ ਬਿਲਕੁਲ ਅਵੋਇਡ ਕਰੋ, ਖਾਓ ਨਾ ਤੁਸੀਂ। ਉਹਦੇ ਨਾਲ ਹੀ ਜ਼ਿਆਦਾ ਬਿਮਾਰੀਆਂ ਵੱਧਦੀਆਂ ਨੇ। ਵੱਧ ਤੋਂ ਵੱਧ ਆਪਣੇ ਘਰ ਰਹੋ। ਜੇ ਕੋਈ ਜ਼ਰੂਰੀ ਕੰਮ ਆ ਤਾਂ ਹੀ ਤੁਸੀਂ ਬਾਹਰ ਨਿਕਲੋ। ਆਪਾਂ ਨੇ ਇਹ ਜੀ 1.5 ਲੀਟਰ ਪਾਣੀ ਲਿਆ, ਤੁਸੀਂ ਜਿੰਨਾ ਮਰਜ਼ੀ ਲੈ ਲਓ, ਤੇ ਉਹਦਾ ਆਪਾਂ ਨੇ ਹਾਫ ਰੱਖਣਾ ਹੁੰਦਾ, ਤੇ ਬਾਕੀ ਜਿਹੜਾ ਸਾਰਾ ਸਮਾਨ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ। ਹੁਣ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਰਿੰਨ ਲੈਣਾ ਸਾਰੀਆਂ ਚੀਜ਼ਾਂ ਨੂੰ। ਆਹ ਦੇਖੋ ਜੀ, ਜਿਹੜਾ ਆਪਾਂ ਨੇ ਕਾੜਾ ਰਿੱਝਣ ਲਈ ਰੱਖਿਆ ਸੀ, ਤਕਰੀਬਨ ਇਹਦਾ 1 ਹਿੱਸਾ ਪਾਣੀ ਸੜ ਚੁੱਕਿਆ ਇੱਥੋਂ ਤੱਕ ਦੇਖੋ ਤੁਸੀਂ, ਤੇ ਇੰਨਾ ਕੁ ਬਸ ਹੋਰ ਸੜਨਾ। ਜਦੋਂ ਹਾਫ ਸੜ ਗਿਆ ਤੇ ਬਸ ਆਪਣਾ ਕਾੜਾ ਫਿਰ ਤਿਆਰ ਆ। ਫਿਰ ਆਪਾਂ ਇਹਨੂੰ ਇਹਦੇ ਵਿੱਚੋਂ ਚੰਗੀ ਤਰ੍ਹਾਂ ਛਾਣ ਲਾਂਗੇ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਾੜਾ ਆਪਣਾ ਰਿੱਝ ਕੇ ਬਿਲਕੁਲ ਅੱਧਾ ਰਹਿ ਗਿਆ, ਤੇ ਜਿੰਨਾ ਉਹਨਾਂ ਦਾ ਸਾਰਾ ਚੀਜ਼ਾਂ ਦਾ ਫਲੇਵਰ ਸੀਗਾ ਇਹਦੇ ਪਾਣੀ ਦੇ ਵਿੱਚ ਆ ਗਿਆ। ਤੁਸੀਂ ਇੱਕ ਚੀਜ਼ ਇਹਦੇ ਵਿੱਚ ਹੋਰ ਵੀ ਐਡ ਕਰ ਸਕਦੇ ਹੋ, ਜਿੱਦਾਂ ਕਿ ਆਪਾਂ ਨੂੰ ਟਾਈਫਾਇਡ ਵਗੈਰਾ ਹੋ ਜਾਂਦਾ ਤੇ ਗਲੋ ਸਾਨੂੰ ਮਿਲੀ ਨਹੀਂ ਹੈਗੀ, ਉਹ ਵੀ ਜ਼ਰੂਰੀ ਹੈ ਇਹਦੇ ਵਿੱਚ ਪਾਣੀ, ਉਹ ਬਹੁਤ ਹੀ ਜ਼ਿਆਦਾ ਵਧੀਆ। ਵੈਸੇ ਇਕੱਲੀ ਗਲੋ ਦਾ ਕਾੜਾ ਵੀ ਮੈਂ ਬਹੁਤ ਜ਼ਿਆਦਾ ਪੀਤਾ, ਮੈਨੂੰ ਟਾਈਫਾਇਡ ਹੋ ਗਿਆ ਸੀ, ਤੇ ਉਹਦੇ ਨਾਲ ਬੁਖਾਰ ਚਲੇ ਜਾਂਦਾ, ਤੁਹਾਨੂੰ ਮੈਡੀਸਨ ਵੀ ਇੰਨੀ ਜ਼ਿਆਦਾ ਲੈਣ ਦੀ ਲੋੜ ਨਹੀਂ ਪੈਂਦੀ ਹੈਗੀ। ਗਲੋ ਤੁਸੀਂ ਪਲੀਜ਼ ਇਹਦੇ ਵਿੱਚ ਜ਼ਰੂਰ ਐਡ ਕਰ ਲਿਓ। ਤੇ ਕਾੜਾ ਹੁਣ ਆਪਣਾ ਤਿਆਰ ਆ। ਗੈਸ ਆਪਾਂ ਕਰ ਦਿੰਦੇ ਆ ਬੰਦ, ਤੇ ਠੰਡਾ ਹੋਣ ਲਈ ਇਹਨੂੰ ਰੱਖ ਦਿੰਦੇ ਆ। ਸਾਰਿਆਂ ਨੂੰ ਜੀ ਗੁੱਡ ਮਾਰਨਿੰਗ। ਤੇ ਜਿਹੜਾ ਤੁਸੀਂ ਕਾੜਾ ਦੇਖ ਰਹੇ ਹੋ ਇਹ ਵਾਲਾ ਕਾੜਾ ਨਹੀਂ ਹੈ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਹੁਣ ਤੱਕ ਦੇਖਿਆ ਵਾ, ਉਹ ਤਾਂ ਮੁੱਕ ਗਿਆ ਸੀਗਾ ਆਪਣਾ, ਤੇ ਆਪਾਂ ਦੁਬਾਰਾ ਬਣਾਇਆ ਸੀਗਾ। ਤੇ ਦੇਖਿਆ ਸੀ ਇਹਦਾ ਕੋਈ ਫਰਕ ਪੈ ਰਿਹਾ, ਕਿਉਂਕਿ ਰਾਜਦੀਪ ਨੂੰ ਖੰਘ ਸੀਗੀ, ਉਹਨੇ ਪੀਤਾ ਸੀ, ਉਹਨੂੰ ਕਾਫੀ ਆਰਾਮ ਆਇਆ ਇਹਦੇ ਨਾਲ। ਤੇ ਇਹ ਉਦਾਂ ਦਾ ਤੁਸੀਂ ਸਟੋਰ ਕਰਨਾ ਫ੍ਰਿਜ ਦੇ ਵਿੱਚ ਕਰ ਲਓ, ਬਟ ਜਦ ਆਪਾਂ ਇਹਨੂੰ ਪੀਣਾ ਵਾ ਤਾਂ ਇਹਨੂੰ ਨਾਰਮਲ ਜਾਂ ਥੋੜੇ ਜਿਹੇ ਗੁਨਗੁਨੇ ਪਾਣੀ ਦੇ ਵਿੱਚ ਪਾ ਕੇ ਪੀ ਲਓ, ਤਾਂ ਉਹਦੇ ਨਾਲ ਫਰਕ ਪੈਂਦਾ। ਕਿਉਂਕਿ ਆਪਾਂ ਜਾਣਦੇ ਹਾਂ ਵੀ ਠੰਡਾ ਪਾਣੀ ਪੀਣ ਨਾਲ ਜਾਂ ਖਾਣ ਨਾਲ ਆਪਣੇ ਅੰਦਰੋਂ ਖਰਾਬ ਹੋ ਜਾਂਦਾ ਵਾ, ਕੁਛ ਨਾ ਕੁਛ ਹੋ ਹੀ ਰਹਿੰਦਾ, ਉਹਦੀ ਪ੍ਰੋਬਲਮਸ ਰਹਿੰਦੀਆਂ ਨੇ। ਸੋ ਟੈਂਪਰੇਚਰ ਜਿਹੜਾ ਰੂਮ ਟੈਂਪਰੇਚਰ ਹੋਵੇ ਉਹਦੇ ਉੱਤੇ ਆਪਾਂ ਰੱਖ ਕੇ ਇਹਨੂੰ ਪੀਣਾ ਵਾ। ਤੇ ਜੇ ਤੁਸੀਂ ਸਵੇਰੇ ਅਰਲੀ ਮਾਰਨਿੰਗ ਸਵੇਰੇ ਉੱਠਦੀ ਸਾਰ ਸਭ ਤੋਂ ਪਹਿਲਾਂ ਪੀਏਗੇ ਤਾਂ ਉਹ ਸਭ ਤੋਂ ਵਧੀਆ ਹੋਈ ਹੈ ਤੁਹਾਡੇ ਲਈ। ਮੈਂ ਹਰ ਰੋਜ਼ ਇਹਨੂੰ ਸਵੇਰੇ ਨਿਰਣੇ ਕਰਕੇ ਪੀਂਦਾ। ਖੰਘ ਜ਼ੁਕਾਮ ਨੂੰ ਤਾਂ ਕਾਫੀ ਜ਼ਿਆਦਾ ਆਰਾਮ ਮਿਲਦਾ, ਕਿਉਂਕਿ ਰਾਜਦੀਪ ਨੂੰ ਤਾਂ ਇੰਨੀ ਜ਼ਿਆਦਾ ਖੰਘ ਸੀਗੀ। ਤੇ ਫਿਰ ਮੈਂ ਉਸੇ ਦਿਨ ਬਣਾਇਆ ਤੇ ਰਾਜਦੀਪ ਨੂੰ ਦੇਤਾ ਬਣਾ ਕੇ। ਉਹ ਗਲਾਸ ਭਰ ਕੇ ਕੱਚ ਦਾ ਉੱਪਰ ਲੈ ਗਿਆ ਸੀਗਾ। ਉਹ ਰੈਗੂਲਰ ਸਵੇਰੇ ਤੇ ਸ਼ਾਮ ਪੀਂਦਾ ਸੀਗਾ, ਸਿਰਫ ਜ਼ਿਆਦਾ ਨਹੀਂ। ਛੋਟੇ ਬੱਚੇ ਨੂੰ 2 ਹੀ ਚਮਚ ਪਾ ਕੇ ਦੇਣੇ ਨੇ, ਤੇ ਬਾਕੀ ਵਿੱਚ ਤੁਸੀਂ ਸਿੰਪਲ ਕੋਸਾ ਕਰਕੇ ਪਾਣੀ ਪਾ ਕੇ ਦੇ ਦਿਓ,
ਤੇ ਰਾਜਦੀਪ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ। ਮਨਰਾਜ ਨੂੰ ਵੀ ਹੋਇਆ ਸੀ, ਮਨਰਾਜ ਨੇ ਵੀ ਪੀਤਾ, ਉਹ ਵੀ ਠੀਕ ਆ। ਸੋ ਆਪਾਂ ਜਾਣਦੇ ਹਾਂ ਜਿੱਦਾਂ ਦਾ ਹੁਣ ਮਾਹੌਲ ਚੱਲ ਰਿਹਾ ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵਧੀਆ ਖਾਣਾ ਚਾਹੀਦਾ ਵਾ, ਜਿੱਦਾਂ ਫਰੂਟਸ ਹੋ ਗਏ, ਵੈਜੀਟੇਬਲਸ ਹੋ ਗਈਆਂ, ਤੇ ਆਪਾਂ ਐਕਸਰਸਾਈਜ਼ ਵੀ ਕਰੋ, ਵਾਕ ਕਰੋ, ਉਹਦੇ ਨਾਲ ਤੁਹਾਡਾ ਫਿਰ ਵਧੀਆ ਬਲੱਡ ਸਰਕੂਲੇਸ਼ਨ ਹੁੰਦੀ ਹੈ, ਆਕਸੀਜਨ ਤੁਸੀਂ ਜ਼ਿਆਦਾ ਇਨਟੇਕ ਕਰਦੇ ਹੋ। ਇਦਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਕਰਨ ਨਾਲ ਬਹੁਤ ਫਰਕ ਪੈਂਦਾ। ਜਿਵੇਂ ਵੈਲ ਵੈਂਟੀਲੇਟਡ ਥਾਂ ਤੇ ਰਹੋ, ਤੁਸੀਂ ਬਾਹਰ ਖੁੱਲੀ ਥਾਂ ਤੇ ਜਾਓ। ਜਿਵੇਂ ਪਿੰਡਾਂ ਦੇ ਵਿੱਚ ਤਾਂ ਇਹ ਕੰਮ ਬਹੁਤ ਸੌਖਾ ਹੋ ਜਾਂਦਾ, ਸ਼ਹਿਰਾਂ ਦੇ ਵਿੱਚ ਥੋੜਾ ਜਿਹਾ ਔਖਾ ਵਾ, ਪਰ ਤੁਸੀਂ ਕੁਛ ਨਾ ਕੁਛ ਥੋੜੀਆਂ ਚੀਜ਼ਾਂ ਕਰਦੇ ਰਹੋ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਵਾ। ਤੇ ਇੱਕ ਤੁਸੀਂ ਜਿਹੜੀਆਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਆਪਾਂ ਨੇ ਐਡ ਕੀਤੀਆਂ ਨੇ, ਤੁਸੀਂ ਇਹਦੇ ਵਿੱਚ ਕਾਲੀ ਮਿਰਚ ਤੇ ਦਾਲਚੀਨੀ ਵੀ ਐਡ ਕਰ ਸਕਦੇ ਹੋ, ਕਿਉਂਕਿ ਦਾਲਚੀਨੀ ਦਾ ਟੇਸਟ ਥੋੜਾ ਮਿੱਠਾ ਹੁੰਦਾ। ਵੈਸੇ ਇਹਦਾ ਟੇਸਟ ਖਰਾਬ ਨਹੀਂ ਹੈਗਾ, ਬਹੁਤ ਵਧੀਆ। ਰਾਜਦੀਪ ਨੂੰ ਤਾਂ ਬਹੁਤ ਵਧੀਆ ਲੱਗਿਆ। ਤੁਲਸੀ ਦੇ ਪੱਤੇ ਵਗੈਰਾ ਪਾਈ ਕਰਕੇ ਕੌੜਾ ਨਹੀਂ ਹੈਗਾ ਬਿਲਕੁਲ ਵੀ, ਹਰ ਕੋਈ ਬੱਚਾ ਆਰਾਮ ਨਾਲ ਪੀ ਸਕੂਗਾ। ਆਪਾਂ ਕਮਾਰ ਦੀ ਸਬਜ਼ੀ ਵੀ ਖਾ ਸਕਦੇ ਹਾਂ ਬ੍ਰੇਕਫਾਸਟ ਨਾਲ, ਇਹ ਦਿਨਾਂ 'ਚ ਜੇ ਬਿਮਾਰੀ ਚੱਲਦੀ ਹੈ। ਆਪਣੇ ਕੋਲ ਲੰਬੜਦਾਰ ਨੇ ਬਿੱਟੂ ਦੇ ਸੁੱਕਾ, ਉਹਨਾਂ ਦੇ ਬਹੁਤ ਬੀਜਿਆ ਹੋਇਆ, ਉਹਨਾਂ ਨੇ ਗਰਮੀ 'ਚ ਧੋ ਕੇ ਕੱਟ ਕੇ ਸੁਕਾ ਲੈਣਾ, ਫਿਰ ਉਹਨੂੰ ਪੀ ਲੈਣਾ, ਉਹਦਾ ਪਾਊਡਰ ਚੁਟਕੀ ਦੇ ਹਿਸਾਬ ਨਾਲ ਦਾਲ ਸਬਜ਼ੀ 'ਚ ਪਾਓ। ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਐਲੋਵੇਰਾ ਦੀ ਗੱਲ ਕਰ ਰਹੇ ਨੇ, ਜਿਹੜਾ ਆਪਣਾ ਐਲੋਵੇਰਾ ਨਹੀਂ ਹੁੰਦਾ ਉਹਦੀ ਗੱਲ ਕਰ ਰਹੇ ਨੇ, ਉਹ ਤਾਂ ਤੁਹਾਨੂੰ ਪਾਪਾ ਨੂੰ ਪਤਾ ਹੀ ਹੈ ਵੀ ਸਕਿਨ ਲਈ ਹਰੇਕ ਚੀਜ਼ ਲਈ ਬੜਾ ਬੈਨੀਫੀਸ਼ੀਅਲ ਹੁੰਦਾ ਵਾ। ਇਹਦਾ ਗਮਲੇ 'ਚ ਵੀ ਤਿਆਰ ਹੋ ਜਾਂਦਾ, ਜੇ ਗਮਲਾ ਹੋਵੇ ਮਿੱਟੀ ਪਾ ਕੇ, ਜੇ ਜਗ੍ਹਾ ਨਹੀਂ ਕਿਸੇ ਦੇ ਗਮਲੇ 'ਚ ਵੀ ਰੱਖ ਲਓ, ਬਹੁਤ ਵਧੀਆ। ਤੇ ਇਦਾਂ ਦੀ ਆਪਣੀਆਂ ਬਹੁਤ ਦੇਸੀ ਤੇ ਜਿਹੜੀਆਂ ਹੈਲਥੀ ਚੀਜ਼ਾਂ ਨੇ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਇਹ ਤੋਂ ਬਿਨਾਂ ਮੈਂ ਸੁਣਿਆ ਵੀ ਵਿਟਾਮਿਨ ਸੀ ਤੇ ਵਿਟਾਮਿਨ ਡੀ ਦੇ ਨਾਲ ਵੀ ਕਾਫੀ ਫਰਕ ਪੈਂਦਾ ਵਾ। ਇੰਡੀਆ ਦੇ ਵਿੱਚ ਤਾਂ ਖੈਰ ਵਿਟਾਮਿਨ ਡੀ ਬਹੁਤ ਮਤਲਬ ਕਿ ਹੈਗਾ ਵਾ, ਬਾਹਰਲੇ ਦੇਸ਼ਾਂ 'ਚ ਬਹੁਤ ਘੱਟ ਹੁੰਦਾ ਕਿਉਂਕਿ ਉੱਥੇ ਧੁੱਪ ਘੱਟ ਹੁੰਦੀ ਆ, ਤੇ ਤੁਸੀਂ ਉਹਦੇ ਸਪਲੀਮੈਂਟਸ ਵੀ ਲੈ ਸਕਦੇ ਹੋ ਥੋੜੇ। ਬਾਕੀ ਇਹ ਸਾਡੀ ਜਿਹੜੀ ਉਹ ਹੈ, ਸਾਡਾ ਐਕਸਪੀਰੀਅੰਸ ਹੈ, ਸਾਡੀ ਮਤਲਬ ਕਿ ਜਿੰਨਾ ਸਾਨੂੰ ਸੁਣਨ ਨੂੰ ਮਿਲਦਾ ਹੈ, ਅਸੀਂ ਨੌਲੇਜ ਆਪ ਗੇਨ ਕੀਤੀ। ਆਪਾਂ ਨੂੰ ਪਤਾ ਹੀ ਸਾਰੇ ਘਰਾਂ 'ਚ ਪਤਾ ਹੀ ਹੁੰਦੇ ਨੇ ਦੇਸੀ ਚੀਜ਼ਾਂ ਦਾ, ਆਪਣੀਆਂ ਦਾਦੀਆਂ ਨਾਨੀਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਸੀ। ਉਹ ਚੀਜ਼ਾਂ ਤਿਆਰ ਕਰਕੇ ਦੇ ਦਿੰਦੀਆਂ ਨੇ ਵੀ ਉਹ ਠੀਕ ਹੋ ਜਾਂਦਾ ਬੱਚਾ, ਕਮਾਲ ਦੀ ਗੱਲ ਆ। ਤਾਂ ਸੋ ਨੈਚੁਰਲ ਚੀਜ਼ਾਂ ਨਾਲ ਜਿਹੜੀ ਚੀਜ਼ ਦਾ ਇਲਾਜ ਕੀਤਾ ਜਾਵੇ ਬਿਨਾਂ ਕਿਸੇ ਕੈਮੀਕਲਸ ਜਾਂ ਸਪਲੀਮੈਂਟਸ ਤੋਂ, ਉਹ ਸਭ ਤੋਂ ਵਧੀਆ ਹੁੰਦਾ ਵਾ। ਤੇ ਹੁਣ ਆਪਾਂ ਇਹਨੂੰ ਪੀਵਾਂਗੇ ਜੀ। ਇਹਦਾ ਤੁਸੀਂ ਰਵੀ ਇਹਦੀ ਗੱਲ ਕਰਦਾ, ਜਦ ਤੁਸੀਂ ਛੋਟੇ ਸੀਗੇ, ਮੰਮੀ ਨੇ ਕਦੇ ਤੁਹਾਨੂੰ ਦਵਾਈ ਨਹੀਂ ਦਵਾਈ ਸੀਗੀ, ਉਹ ਕਦੇ ਤਵੇ ਤੇ ਕੋਈ ਚੀਜ਼ ਸਿੱਟ ਕੇ ਭੁੰਨ ਕੇ ਦੇ ਦੇਣੀ, ਅਜਵਾਇਣ ਤਵੇ ਤੇ ਸਿੱਟ ਕੇ ਉਹਨੂੰ ਤੜਕਾ ਦੇਣਾ, ਤੇ ਵਿੱਚ ਪਾਣੀ ਪਾ ਕੇ ਦੋ ਦਾਣੇ ਚੀਨੀ ਦੇ ਪਾ ਦੇਣੇ। ਇਹ ਮੈਨੂੰ ਮਾਸੀ ਜੀ ਨੇ ਦੱਸਿਆ ਸੀ, ਕਹਿੰਦੀ ਕਦੇ ਵੀ ਬੱਚਿਆਂ ਨੂੰ ਖੰਘ ਜ਼ੁਕਾਮ ਹੁੰਦਾ ਤਾਂ ਅਜਵਾਇਣ ਤੜਕਾ ਕੇ ਦੇ। ਨਹੀਂ ਤਾਂ ਹੁਣ ਆਪਾਂ ਡਾਕਟਰ ਕੋਲ ਭੱਜਦੇ ਆ, ਅਸੀਂ ਤੁਹਾਨੂੰ ਕਦੇ ਡਾਕਟਰ ਕੋਲ ਬਹੁਤ ਘੱਟ ਲੈ ਕੇ ਜਾਂਦੇ ਸੀਗੇ। ਸੋ ਇਹ ਛੋਟੀਆਂ ਹੁੰਦੀਆਂ ਨੇ। ਵੈਸੇ ਤਾਂ ਜਿਹੜੀਆਂ ਆਮ ਕਈ ਖੰਘ ਜ਼ੁਕਾਮ ਹੁੰਦੇ ਨੇ, ਇਹ ਤਾਂ ਉਹਨਾਂ ਆਪਣਾ ਟਾਈਮ ਲੈ ਕੇ ਠੀਕ ਹੁੰਦੇ ਹੀ ਹੁੰਦੇ ਨੇ। ਇਹਨਾਂ ਨੇ ਹਫ਼ਤਾ ਕੁ ਲੈਣਾ ਹੀ ਹੁੰਦਾ, ਜਿਹੜਾ ਹੁੰਦਾ ਆਪਣਾ ਚਾਹੇ ਤੁਸੀਂ ਗੋਲੀਆਂ ਲਵੋ ਨਾ ਲਵੋ, ਉਹਨਾਂ ਟਾਈਮ ਲੈ ਕੇ ਇਹਨਾਂ ਨੇ ਠੀਕ ਹੋਣਾ ਹੁੰਦਾ ਚੰਗੀ ਤਰ੍ਹਾਂ। ਸੋ ਆਪਣਾ ਜਿੰਨਾ ਆਪਾਂ ਇਹ ਚੀਜ਼ ਨੂੰ ਅਵੋਇਡ ਕਰ ਸਕਦੇ ਹਾਂ ਇਹਨਾਂ ਨੂੰ ਕਰੀਏ, ਪਰ ਲੋੜ ਪੈਣ ਦੇ ਨਾਲ ਲੱਗੇ ਆਪਾਂ ਨੂੰ ਦਵਾਈ ਲੈਣੀ ਹੀ ਪੈਣੀ ਆ। ਬਟ ਜੇ ਆਪਾਂ ਇਦਾਂ ਦੀਆਂ ਚੀਜ਼ਾਂ ਲੈ ਲਈਏ ਸਵੇਰੇ ਪੀਓ, ਆਪਣਾ ਕੋਈ ਟੇਸਟ ਦਾ ਤਾਂ ਕੋਈ ਚੱਕਰ ਨਹੀਂ ਹੈ, ਕਿਉਂਕਿ ਜੇ ਤੁਸੀਂ ਇੰਨਾ ਪਾਣੀ ਪਾ ਲੈਣਾ ਇਹਦੇ ਸਿਰਫ 2 ਚਮਚੇ ਨੇ। ਤੇ ਅੱਜ ਤਾਂ ਅਸੀਂ ਕੱਚ ਦੇ ਗਲਾਸਾਂ 'ਚ ਪਾ ਲਿਆਂਦਾ, ਉਦੋਂ ਅਸੀਂ ਸਟੀਲ ਦੇ ਵੱਡੇ ਭਰ ਕੇ ਜਿੰਨਾ ਵੀ ਦਿਖੇ ਤੁਹਾਨੂੰ, ਤਾਂ ਕਰਕੇ ਅਸੀਂ ਕੱਚ ਦੇ ਗਲਾਸ ਲਿਆਂਦੇ ਆ। ਰਵੀ ਮੇਰੇ ਨਾਲ ਇੱਕ ਬਿਹਾਰ ਦਾ ਸ਼ਰਮਾ ਪੰਡਤ ਸੀਗਾ, ਉਹਨੂੰ ਜ਼ੁਕਾਮ ਹੋ ਗਿਆ, ਉਹਨੇ 500 ਦੀਆਂ ਕੰਨੀ ਕਿੱਥੋਂ ਗੋਲੀਆਂ ਲੈਂਦੀਆਂ, ਉਹਨੇ ਕਈ ਕੈਪਸੂਲ ਖਾ ਲਏ, ਉਹਦਾ ਸੁੱਕ ਗਿਆ ਜਮਾਂ ਹੀ ਜ਼ੁਕਾਮ, ਗਲਾ, ਨੱਕ, ਉਹਨੂੰ ਰਾਤ ਨੂੰ ਸਾਹ ਨਾ ਆਵੇ। ਅਸੀਂ ਉਹਨੂੰ ਗੱਡੀ 'ਚ ਲੈ ਕੇ ਹਸਪੀਟਲ ਲੈ ਕੇ ਆਏ। ਜਦ ਉਹਨੇ ਦੱਸਿਆ, ਕਹਿੰਦਾ ਜੀ ਮੈਂ 500 ਦੇ ਕਈ ਕੈਪਸੂਲ ਖਾ ਗਿਆ। ਐਨੀ ਬਹੁਤੀ ਗਰਮ ਅੰਗਰੇਜ਼ੀ ਦਵਾਈ ਵੀ ਨਹੀਂ ਖਾਣੀ ਚਾਹੀਦੀ। ਜੀ ਆਪਾਂ ਲੈਣ ਲੱਗੇ ਹਾਂ ਸਿਰਫ ਐਂ ਲੱਗਦਾ ਹੁੰਦਾ ਵੀ ਕੋਈ ਚੀਜ਼ ਜਾ ਰਹੀ ਅੰਦਰ, ਵੀ ਸੱਚੀਓ ਤਾਕਤ ਵਾਲੀ ਆ, ਪਤਾ ਨਹੀਂ ਹੋਵੇ ਨਾ ਹੋਵੇ, ਫੀਲਿੰਗ ਨਾਲੇ ਬੰਦਾ ਠੀਕ ਹੋ ਜਾਂਦਾ ਵਾ। ਸੋ ਬਹੁਤ ਘੈਂਟ ਚੀਜ਼ ਹੈ ਜੀ, ਤੁਸੀਂ ਵੀ ਜ਼ਰੂਰ ਬਣਾਇਓ। ਤਾਂ ਬਹੁਤ ਤਰ੍ਹਾਂ ਦੇ ਕਾੜੇ ਨੇ, ਪਰ ਜਾਣਦੇ ਹੀ ਨੇ ਆਪਣੇ ਦੇਸੀ ਨੇ ਜਿਹੜੇ ਲੋਕ, ਉਹਨਾਂ ਨੂੰ ਪਤਾ ਹੀ ਆ, ਕਈਆਂ ਨੂੰ ਨਹੀਂ ਪਤਾ ਹੁੰਦਾ। ਅੱਜ ਕੱਲ੍ਹ ਵੈਸੇ ਇਹ ਚੀਜ਼ ਦੀ ਨੌਲੇਜ ਥੋੜੀ ਘੱਟ ਗਈ, ਬਟ ਇਹ ਤੋਂ ਬਿਨਾਂ ਜਿਵੇਂ ਆਪਣਾ ਔਲਾ ਹੋ ਗਿਆ, ਸਿਆਣਿਆਂ ਦਾ ਕਿਹਾ ਤੇ ਔਲਿਆਂ ਦਾ ਖਾਧਾ ਬਾਅਦ ਹੀ ਪਤਾ ਲੱਗਦਾ ਵਾ। ਇਦਾਂ ਦੀਆਂ ਚੀਜ਼ਾਂ ਲਓ, ਤੁਹਾਨੂੰ ਜਿਵੇਂ ਵੈਦ ਦੀਆਂ ਦੁਕਾਨਾਂ ਤੋਂ ਮਿਲ ਜਾਣੀਆਂ, ਜਾਂ ਪੰਸਾਰੀ ਨਹੀਂ ਮਿਲਣਗੇ, ਉਹਨਾਂ ਤੋਂ ਵੀ ਮਿਲ ਜਾਂਦੀਆਂ ਨੇ। ਸੋ ਇਹ ਚੀਜ਼ਾਂ ਦਾ ਸੇਵਨ ਕਰੋ ਜੀ। ਬਾਕੀ ਆਪਣਾ ਪਰਹੇਜ਼ ਰੱਖੋ, ਜਿਹੜੇ ਆਪਾਂ ਜਾਣਦੇ ਆ, ਹੈਂਡ ਸੈਨੀਟਾਈਜੇਸ਼ਨ, ਮਾਸਕ ਹੋ ਗਏ, ਆਪਣੀ ਸੋਸ਼ਲ ਡਿਸਟੈਂਸਿੰਗ ਹੋ ਗਈ, ਫਾਲਤੂ ਜਾਣਾ ਬੰਦ ਕਰੋ, ਘਰ ਦਾ ਖਾਣਾ ਬਣਾ ਕੇ ਖਾਓ। ਸੋ ਇਦਾਂ ਦੀਆਂ ਛੋਟੀਆਂ ਚੀਜ਼ਾਂ ਖਿਆਲ ਰੱਖੋ, ਤੇ ਕਾੜੇ ਬਣਾ ਕੇ ਪੀਓ। ਤੇ ਵੈਸੇ ਵੀ ਚਲੇ ਤਾਂ ਆਪਾਂ ਹੁਣ ਇਹਦੇ ਕਰਕੇ ਜ਼ਿਆਦਾ ਪੀਂਦੇ ਆ, ਬਟ ਉੱਦਾਂ ਵੀ ਇਹਨਾਂ ਨੂੰ ਪੀਂਦੇ ਰਹੋ, ਇੱਕ ਦਿਨ ਛੱਡ ਕੇ ਪੀ ਲਓ, ਜਾਂ ਇਦਾਂ ਇਹਨਾਂ ਦਾ ਸੇਵਨ ਕਰਦੇ ਰਹੋ, ਵਧੀਆ ਰਹਿੰਦੇ ਨੇ, ਬਹੁਤ ਬੈਨੀਫਿਟਸ। ਜੇ ਸਰੀਰ ਤੰਦਰੁਸਤ ਵੀ ਹੈ ਤਾਂ ਵੀ ਇੱਕ ਦਿਨ ਛੱਡ ਕੇ ਪੀਂਦੇ ਰਹੋ, ਸਵੇਰ ਵੇਲੇ ਪੀ ਲਓ, ਦੁਪਹਿਰੇ ਪੀ ਲਓ, ਸ਼ਾਮ ਨੂੰ ਪੀ ਲਓ। ਟੇਸਟ ਵਧੀਆ ਨਾ, ਸੌਫਟ ਕਰਕੇ ਵਧੀਆ ਜਾਂਦਾ। ਮਸਾਲਿਆਂ ਵਾਲੀ ਚੀਜ਼ ਹੀ ਹਰ ਇੱਕ ਚੀਜ਼ ਦਾ ਫਲੇਵਰ ਆਉਂਦਾ। ਸੋ ਜੀ ਹੁਣ ਆਪਾਂ ਬ੍ਰੇਕਫਾਸਟ ਦੀ ਤਿਆਰੀ ਕਰਦੇ ਹਾਂ। ਪਤਾ ਨਹੀਂ ਅੱਜ ਦੋ ਆਪਸ਼ਨ ਨੇ, ਜਾਂ ਚੂਰੀ ਬਣੂਗੀ ਜਾਂ ਪਪੀਤੇ ਵਾਲੇ ਪਰੌਂਠੇ ਬਣਨਗੇ। ਸੋ ਉਹ ਦੇਖਦੇ ਆਪਾਂ ਕੀ ਬਣਦਾ, ਉਹ ਤੱਕ ਆਪਾਂ ਪੀਂਦੇ ਹਾਂ। ਪਪੀਤੇ ਵਾਲੇ ਪਰੌਂਠੇ ਜਿੰਦਾਬਾਦ। ਮਿਲਾਂਗੇ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।